ਭਾਰਤ ਦੇ ਵਿੱਚ ਖੰਘ ਦੀ ਪੀਣ ਵਾਲੀ ਦਵਾਈ ਜਾਨੀ ਕਿ ਕਫ ਸਿਰਪ ਦੀ ਵਿਕਰੀ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਬਦਲਾਅ ਕੀਤਾ ਗਿਆ। ਦੇਸ਼ ਦੇ ਵਿੱਚ ਖੰਘ ਦੀਆਂ ਦਵਾਈਆਂ ਦੀ ਖੁੱਲ੍ਹੇਆਮ ਵਿਕਰੀ ਤੇ ਨਕੇਲ ਕੱਸਣ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇਹ ਬੇहद ਅਹਿਮ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਨਵੇਂ ਨਿਯਮਾਂ ਦੇ ਮੁਤਾਬਿਕ ਕੋਈ ਵੀ ਮੈਡੀਕਲ ਸਟੋਰ ਵਾਲਾ ਖੰਘ ਦੀ ਸਿਰਪ ਡਾਕਟਰ ਦੀ ਪਰਚੀ ਤੋਂ ਬਿਨਾਂ ਹੁਣ ਵੇਚ ਨਹੀਂ ਸਕੇਗਾ। ਭਾਵ ਖੰਘ ਦੀ ਦਵਾਈ ਹੁਣ ਓਵਰ ਦਾ ਕਾਊਂਟਰ ਉਪਲਬਧ ਨਹੀਂ ਰਹੇਗੀ। ਸਰਕਾਰ ਦਾ ਇਹ ਕਦਮ WHO ਵੱਲੋਂ ਹਾਲ ਹੀ ਦੇ ਵਿੱਚ ਜਾਰੀ ਕੀਤੀਆਂ ਗਈਆਂ ਗਲੋਬਲ ਚੇਤਾਵਨੀਆਂ ਤੋਂ ਬਾਅਦ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਤਮਿਲਨਾਡੂ ਦੀ ਸ਼੍ਰੇਸ਼ਨ ਫਾਰਮਾਸਿਊਟੀਕਲ ਵੱਲੋਂ ਬਣਾਈ ਗਈ ਇੱਕ ਦਵਾਈ ਕੋਲਡ ਰਿਫ ਸਿਰਪ ਦੇ ਕਾਰਨ 20 ਤੋਂ ਵੱਧ ਬੱਚਿਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਨੂੰਨੀ ਸਖਤੀ ਦਾ ਸਮਰਥਨ ਕੀਤਾ ਜਾ ਰਿਹਾ ਸੀ ਤੇ ਕੇਂਦਰ ਸਰਕਾਰ ਦੇ ਵੱਲੋਂ ਹੁਣ ਇਹ ਨਿਯਮ ਜਾਰੀ ਕੀਤੇ ਗਏ ਨੇ, ਜਿਸ ਦੇ ਆਧਾਰ ਤੇ ਹੁਣ ਖੁੱਲ੍ਹੇਆਮ ਦਵਾਈਆਂ ਦੀਆਂ ਦੁਕਾਨਾਂ ਦੇ ਵਿੱਚ ਕਫ ਸਿਰਪ ਜਾਨੀ ਕਿ ਖੰਘ ਦੀ ਪੀਣ ਵਾਲੀ ਦਵਾਈ ਨਹੀਂ ਵਿਕੇਗੀ। ਕੇਂਦਰ ਸਰਕਾਰ ਨੇ ਡਰੱਗਸ ਨਿਯਮ 1945 ਦੇ ਵਿੱਚ ਬਦਲਾਵ ਕਰਦਿਆਂ ਡਰੱਗਸ ਦੀ 5ਵੀਂ ਸੋਧ ਨਿਯਮ 2026 ਨੂੰ ਨੋਟੀਫਾਈ ਕੀਤਾ ਹੈ। ਇਸ ਸੋਧ ਦੇ ਤਹਿਤ ਸ਼ਡਿਊਲ ਕੇ ਸੂਚੀ ਦੇ ਵਿੱਚ ਖੰਘ ਦੀ ਦਵਾਈ ਨੂੰ ਕਫ ਸਿਰਪ ਨੂੰ ਹਟਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਡਿਊਲ ਕੇ ਦੀ ਸੂਚੀ ਦੇ ਵਿੱਚ ਪਹਿਲਾਂ ਖੰਘ ਦੀ ਦਵਾਈ ਸ਼ਾਮਲ ਸੀ ਅਤੇ ਇਸ ਨੂੰ ਹਾਊਸਹੋਲਡ ਰੈਮੇਡੀ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਸੀ। ਸੋ ਖੰਘ ਦੀ ਦਵਾਈ ਦੀ ਵਿਕਰੀ ਦੇ ਉੱਤੇ ਨਿਯਮ ਹੁਣ ਸਖਤ ਕਰ ਦਿੱਤੇ ਨੇ। ਲਾਇਸੈਂਸ ਨਿਯਮਾਂ ਤੋਂ ਵਾਧੂ ਛੋਟ ਇਸ ਤੋਂ ਪਹਿਲਾਂ ਮਿਲੀ ਹੋਈ ਸੀ। ਇਸ ਦਾ ਫਾਇਦਾ ਚੁੱਕ ਕੇ ਬਿਨਾਂ ਪਰਚੀ ਤੋਂ ਦੁਕਾਨਦਾਰਾਂ ਵੱਲੋਂ ਖੰਘ ਦੀਆਂ ਦਵਾਈਆਂ ਵੇਚੀਆਂ ਜਾ ਰਹੀਆਂ ਸਨ। ਸੋ ਪੁਰਾਣੇ ਨਿਯਮਾਂ ਦੇ ਮੁਤਾਬਕ ਸ਼ਡਿਊਲ ਕੇ ਦੀ ਛੂਟ ਦੇ ਕਾਰਨ 1000 ਤੋਂ ਵੱਧ ਆਬਾਦੀ ਵਾਲੇ ਪਿੰਡਾਂ ਦੇ ਵਿੱਚ ਜਿੱਥੇ ਕੋਈ ਲਾਇਸੈਂਸ ਸ਼ੁਦਾ ਮੈਡੀਕਲ ਸਟੋਰ ਨਹੀਂ ਹੁੰਦਾ ਸੀ, ਉੱਥੇ ਐਸਪਰੀਨ, ਪੈਰਾਸੀਟਾਮੋਲ ਤੇ ਖੰਘ ਦੀਆਂ ਦਵਾਈਆਂ ਬਿਨਾਂ ਰਸਮੀ ਵਿਕਰੀ ਲਾਇਸੈਂਸ ਦੇ ਵੇਚਣ ਦੀ ਇਜਾਜ਼ਤ ਸੀ। ਪਰ ਹੁਣ ਸਰਕਾਰ ਨੇ ਇਸ ਡਰੱਗ ਨੂੰ ਯਾਨੀ ਕਿ ਖੰਘ ਦੀ ਦਵਾਈ ਨੂੰ ਕੇ ਸ਼੍ਰੇਣੀ ਦੇ ਵਿੱਚੋਂ ਹਟਾ ਦਿੱਤਾ ਹੈ ਅਤੇ ਇਸ ਤੋਂ ਬਾਅਦ ਹੁਣ ਇਸ ਦੇ ਲਈ ਪਰਚੀ ਲਾਜ਼ਮੀ ਹੋਵੇਗੀ। ਖੰਘ ਦੀ ਦਵਾਈ ਦੇ ਤੌਰ ਤੇ ਹੁਣ ਸੂਚੀ ਕੇ ਦੇ ਵਿੱਚ ਸ਼ਡਿਊਲ ਕੇ ਦੇ ਵਿੱਚ ਸਿਰਫ ਖੰਘ ਦੀਆਂ ਚੂਸਣ ਵਾਲੀਆਂ ਗੋਲੀਆਂ ਹੀ ਸ਼ਾਮਲ ਨੇ। ਭਾਵ ਚੂਸਣ ਵਾਲੀਆਂ ਖੰਘ ਦੀਆਂ ਗੋਲੀਆਂ ਬਿਨਾਂ ਪਰਚੀ ਤੋਂ ਦਿੱਤੀਆਂ ਜਾ ਸਕਦੀਆਂ ਨੇ ਅਤੇ ਖੰਘ ਦੀ ਪੀਣ ਵਾਲੀ ਦਵਾਈ ਕਫ ਸਿਰਪ ਹੁਣ ਬਿਨਾਂ ਪਰਚੀ ਤੋਂ ਦਿੱਤੀ ਨਹੀਂ ਜਾ ਸਕੇਗੀ। ਕੇਂਦਰੀ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਹ ਸੋਧ ਦਸੰਬਰ 2025 ਵਿੱਚ ਪ੍ਰਕਾਸ਼ਿਤ ਕੀਤੇ ਗਏ ਖਰੜੇ ਤੇ ਜਨਤਾ ਦੇ ਮਾਹਰਾਂ ਵੱਲੋਂ ਮਿਲੇ ਸੁਝਾਵਾਂ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ ਤੇ ਹੁਣ ਖੰਘ ਦੀ ਦਵਾਈ ਹੈ ਜਿਹੜੀ ਉਹ ਬਿਨਾਂ ਪਰਚੀ ਤੋਂ ਨਹੀਂ ਮਿਲੇਗੀ। ਸੋ ਡਰੱਗਸ ਐਂਡ ਕੈਮਿਸਟ ਨਿਯਮਾਂ ਦੇ ਸ਼ਡਿਊਲ ਕੇ ਦੇ ਵਿੱਚ ਉਹਨਾਂ ਦਵਾਈਆਂ ਦੀ ਸੂਚੀ ਨੂੰ ਰੱਖਿਆ ਗਿਆ ਹੈ ਜਿਨ੍ਹਾਂ ਨੂੰ ਸਰਕਾਰੀ ਸੰਸਥਾਵਾਂ, ਚੈਰੀਟੇਬਲ ਹਸਪਤਾਲ ਤੇ ਵਿਦਿਅਕ ਅਦਾਰਿਆਂ ਫਸਟ ਏਡ ਬਾਕਸਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਭਾਵ ਅਜਿਹੀਆਂ ਦਵਾਈਆਂ ਨੂੰ ਸਖਤ ਨਿਯਮਾਂ ਤੋਂ ਛੋਟ ਮਿਲੀ ਹੋਈ ਸੀ, ਪਰ ਹੁਣ ਖੰਘ ਦੀ ਦਵਾਈ ਦੇ ਉੱਤੇ ਰੋਕ ਕਾਇਮ ਰਹੇਗੀ ਤੇ ਬਿਨਾਂ ਪਰਚੀ ਤੋਂ ਹੁਣ ਖੰਘ ਦੀ ਦਵਾਈ ਨਹੀਂ ਮਿਲ ਸਕੇਗੀ, ਕਿਉਂਕਿ ਸ਼ਡਿਊਲ ਕੇ ਸ਼੍ਰੇਣੀ ਦੀਆਂ ਡਰੱਗਸ ਦੇ ਵਿੱਚੋਂ ਖੰਘ ਦੀ ਪੀਣ ਵਾਲੀ ਦਵਾਈ ਭਾਵ ਕਫ ਸਿਰਪ ਨੂੰ ਹਟਾ ਦਿੱਤਾ ਗਿਆ ਹੈ।